मेरे बच्चे किन्ना जौक ना प्यार कर दे पै नहीं। अर्ज करदा जुमला ईमान वाला है, कहंदी वे अपना लब्बे नसर मैं तेनू छड़ सकदी है पर मदीने वाला नहीं छड़ सकदी। अल्लाह जानदा वे मालिक बिन नसर को तलाक ले ली। हुण सुनिया जे मुस्तफा दी खातर खावन छोड़ दिता है, अल्लाह दा कुरान सच्चा हो गया, मेरे नबी दा फरमान सच्चा हो गया, उन्हां तन मन कुर्बान कर दिता। एक मैं ही नहीं उन पर कुर्बाने जमाना है, पढ़ो कुर्बाने है। बर्गर बच्चियां नूं सोटियां वजियां नहीं, बर्गर बच्चियां नूं सुरखे पाउडर वालियां नूं नचण वालियां नूं सोटियां वजियां पा जाईयां ने, हाय मर गए। ते जिन्हां नबी दी नमूस ते पारा दिता है उन्हां मौलवियां दे सीनियां ते गोलियां वजियां, जनाजे छड़ के भी नहीं भजे, जनाजे सड़कां ते रख दिते मौलवियां ने, ते नबी दी नमूस ते पारा दे के विखाया सी। हाँ जी, ए बर्गर बच्चे जनाब जी किवें घूमता ना गल कर सकते ने, ते जिन्हां सुरखा पाउडर ला के गई हो वो पसीना आना तो लह जाना तो थल्ले चड़ेलां निकलाउणियां। हाँ जी, उन्होंने कहना जनाब यार आखे जी तुसीं जहाद ते आए जे, ए सुनो जरा ध्यान नाल, जहाद करदे ने मौलवी अपने बच्चे कुरबान कर देंदे ने मुहम्मद मुस्तफा दे नाम तो कुरबान कर देंदे। बेटा तवज्जो मेरे वल है ना, मजमा अज मैं बड़ा खुश हाँ, हजूर की मोहब्बत च सारे आए जे और मेरे चन्न मेरे मखन ओए मेरे ते बेतबारी जे, तो उधर वेखन लग पे जे, इधर वेखो इधर मेरे, मैं वेख वेख के क्या भी आए ने, कोई नहीं कोई नहीं कोई नहीं, जिथे खड़े ने खड़े रहन दो, सगो खलोते बंदे की जेब कट्टी जाती है किसी का भला हो जाएगा। अर्ज करना चाह रहा ध्यान मेरे वाल, इन्हों बहन दो जड़े बहनते जड़े खलोते ने खलोन दवाओ। अर्ज करना चाह रहा ध्यान मेरे वाल, इमाम लंबी आदा कलमा पढ़ने वालो, मेरे मदनी करीम आका दा कलमा पढ़ने वालो, गेदड़ी तो आने वाले हो, नलिया तो आने वाले हो, दीगर मजाब पा तो आने वाले हो, मेरे मुसलमान बा भरा है जे राणा बरादरान की शादी के मौके पर नासर मदनी तेरे शहर आया है, तो मैं मुहब्बत लैके आया वे, मैं पैगाम लैके आया वे, कमली वाले का चौकीदार बन के आया वे, तो जरा मिल के प्यार ना पढ़ना है, ठंड पै जाए हजूर दी नौकर नबी कमली वाले का जिक्र सुनना है जे, अल्लाह जानदा वे तुसी मिल के प्यार ना नबी इनी मुहब्बत ना सुनना है जे, और मैनू तानू वेख के ठंड पई है जिवें शबाज शरीफ नू पेट्रोल वधा के ठंड पई है, उन्हां नू भी ठंड पै गई है, बोलो पै गई है ना। अल्लाह जानदा जिहड़ी हुकूमत भी आउंदी है गरीबां नूं आउंदी है, तुसीं मर जाना है पर एक दिन हिसाब देना पैना हुकूमतां नूं, महंगाई गरीब भुगते, तुसीं गड्डियां झूटो महंगाई गरीब भुगते, ते तुसीं तनखावां लवाओ। और मैं वेख्या झूठे न्याजी दे एम पी ए एम एन ए अस्तीफे दिते ने ते तनखावां रगड़ी जांदे पए ने, ओ न्याजी दे झूठे अस्तीफे दे के भी तनखावां रगड़ी जांदे ने, ओ साडे टैक्स नाल तनखावां इन्हां नूं देंदे जे जिहड़े मरप्पियां दे मालक, गरीब कोल कबर जोगे पैसे नहीं, गरीब कोल जनाब घर दी छत जोगे पैसे नहीं, गरीब दे कोल धीआं ब्याहुण जोगे पैसे नहीं, गरीब दे कोल पुत्तर ब्याहुण जोगे पैसे नहीं, गरीब दे कोल कणक पड़ोले च रखण जोगे पैसे नहीं, पड़ोले खाली हो गए गरीबां दे, अटना दी पेट्रोल दी टैंकी मोटरसाइकिल दी पढ़ाण वास्ते गरीब कोल पैसे नहीं। ओ मैं सवाल करना चाहना इन्हां एम पी ए ते एम एन ए अगे, इन्हां मिनिस्टरां ते वज़ीरां अगे, इन्हां सैनट ते वज़ीरां अगे, सैनेटरां अगे ते हुक्मरानां अगे, ओ गड्डियां झूटण वाले हो, ओ गड्डियां दे तेल पवाउण वाले हो, ओ गड्डियां च नौकर रखण वाले हो, ओ जनाब जी अपने कासद ते पायलट ते ड्राइवर सरकारी खाते चो इस्तेमाल करने वालों, बताओ गरीब की नबे वाला पेट्रोल पे तुमने सब्सिडी उठा ली 30 रुपए रातों रात पेट्रोल वाले अमीर कर दिते, जिन्हें लाख लीटर रखिया 30 लाख दा उन्हें नफा मिल गया। मैं पूछना चाहता हूँ ये सब्सिडी हम गरीबों पे तुमने उठाई है, हम बर्दाश्त कर लेंगे, अब तुम भी तनखाएं बंद करो, अगर तुसी तनखा तो बिना काम नहीं कर सकते तो सानू मौलवियों नूं दवो, असी बिना तनखा तो हुकूमत कर साडा नक वगदा है।
ਕਈ ਵਿੱਚ ਪੀਟੀਆਈ ਵਾਲੇ ਬੈਠੇ ਐ ਨਾਸਰ ਮਦਰੀ ਹੁਣ ਕਿਉਂ ਨਹੀਂ ਬੋਲਦਾ, ਮਰ ਜਾਓ ਮੈਨੂੰ ਤਨਹਾ ਤੇ ਰੱਖਿਆ ਜੇ। ਮੈਂ ਹਰ ਹਕੂਮਤ ਚ ਬੋਲਣ ਵਾਲਾ ਮੌਲਵੀ ਹੈ, ਮੈਂ ਕਿਸੇ ਦਾ ਟਾਊਟ ਨਹੀਂ। ਜਿਹੜਾ ਵੀ ਗਰੀਬ ਦੀ ਹਮਾਇਤ ਕਰੇਗਾ ਮੈਂ ਉਸ ਦਾ ਵੇ। ਅਗਰ ਹਕੂਮਤ ਚਾਹੁੰਦੀ ਹੈ ਕਿ ਨਾਸਰ ਮਦਨੀ ਸਾਡੀ ਹਮਾਇਤ ਕਰੇ ਤੇ ਫਿਰ ਵਜ਼ੀਰਾਂ ਦੀ ਤਨਖਾਹ ਬੰਦ ਕਰੋ, ਫਿਰ ਜਨਾਬਿਆਂ ਦਾ ਪੈਲਟ ਦੀ ਤਨਖਾਹ ਬੰਦ ਕਰੋ, ਇਹਨਾਂ ਦੀਆਂ ਗੱਡੀਆਂ ਦੇ ਤੇਲ ਬੰਦ ਕਰੋ, ਸਰਕਾਰੀ ਗੱਡੀਆਂ ਝੂਟਣ ਵਾਲੇ ਅਰਬਪਤੀ ਤੇ ਜਨਾਬ ਗਰੀਬਾਂ ਕੋਲ ਪੈਟਰੋਲ ਤੇ ਸਬਸਿਡੀ ਉਠਾ ਲਓ। ਮੇਰਾ ਐਲਾਨ ਹੈ ਕਿ ਜਿਹਨੇ ਗਰੀਬ ਨੂੰ ਸਤਾਇਆ ਹੈ ਉਹਨੇ ਕਦੀ ਸੁੱਖ ਨਹੀਂ ਜੇ ਪਾਇਆ। ਇਹ ਮੇਰੀ ਗੱਲ ਲਿਖ ਲਓ। ਅਗਰ ਮੀਆਂ ਸਾਹਿਬ ਡੇਢ ਸਾਲ 'ਚ ਤੁਸੀਂ ਵੀ ਮਹਿੰਗਾਈ ਨਾ ਮਕਾਈ, ਹੁਣ ਤਾਂ ਤੁਸੀਂ ਪਿਛਲੀਆਂ ਦਾ ਭੁਗਤਣ ਦੇ ਜੇ ਨਾ। ਇਹ ਸ਼ਬਾਜ਼ ਸ਼ਰੀਫ ਦਾ ਕੋਈ ਕਸੂਰ ਨਹੀਂ, ਮਹੀਨੇ ਦੇ ਵਿੱਚ ਕੀ ਬਣਦਾ, 11ਵੀਂ ਦਾ ਪਤਾ 12ਵੀਂ ਨੂੰ ਲੱਗਦਾ ਜਦੋਂ ਲੱਸੀ ਨਾ ਲੱਭੇ। ਇਹ 4.25 ਸਾਲ ਦਾ ਜੋ ਕਰਤੂਤ ਹੈ ਉਹ ਸਾਹਮਣੇ ਆ ਰਹੇ। IMF ਨਾਲ ਮੁਆਦਾ ਕੀਤਾ ਐਡਾ ਮਹਿੰਗਾ ਕਿ ਜਨਾਬ IMF ਨੇ ਕਿਹਾ ਸੀ ਕਿਸ਼ਤ ਹੀ ਨਹੀਂ ਦੇਣੀ ਤੁਹਾਨੂੰ, ਅਤੇ ਨਹੀਂ ਤਾਂ ਜਨਾਬ ਆਪਣਾ ਮੁਲਕ ਦਿਵਾਲੀਆ ਕਰ ਲਓ, ਨਹੀਂ ਤਾਂ ਸਾਡੀ ਗੱਲ ਮੰਨੋ। ਕਹਿ ਜੀ ਹਮ ਕੋਈ ਗੁਲਾਮ ਹੈ? ਅਗਰ ਤੁਮ ਗੁਲਾਮ ਨਹੀਂ ਥੇ ਤੋ ਤੁਮਨੇ IMF ਸੇ ਮੁਆਦਾ ਕਿਉਂ ਕੀਆ? ਅਗਰ ਹਾਈ ਹਮ ਕੋਈ ਗੁਲਾਮ ਹੈ ਤੋ ਫਿਰ ਆਪਣੀ ਜ਼ਬਾਨ ਸੇ ਨਾਰਾ ਲਗਾਓ ਕਿ ਅਮਰੀਕਾ ਮੁਰਦਾਬਾਦ ਹੈ, ਲਗਾਓ। ਆਪਣੇ ਮੂੰਹ ਸੇ ਤੋ ਨਹੀਂ ਲਗਾਤੇ, ਪਤਾ ਨਾ ਕੋਈ ਛਿੱਤਰ ਪੈਣੇ ਨੇ। ਇਹ ਮੁੰਡਿਆਂ ਨੂੰ ਕੀਤਾ ਹੁੰਦਾ ਅੱਗੇ ਕਸਮੇ ਸਿਆਫੀ ਮੂੰਹ ਅੱਗੇ ਮੈਕ ਕਰਦੇ ਨੇ, ਕਹਿੰਦੇ ਨੇ ਮਾਰੋ ਹਨਾਰਾ, ਤੇ ਨਾਰਾ ਨਹੀਂ ਮਾਰਦੇ। ਬੋਲੋ, ਅੱਜ ਹੱਥ ਖੜੇ ਕਰਕੇ ਵਾਅਦਾ ਕਰੋ, ਹਮ ਗਰੀਬ ਕੇ ਸਾਥ ਹੈ ਔਰ ਜਬ ਤੱਕ ਜ਼ਿੰਦਗੀ ਹਮ ਗਰੀਬ ਕੇ ਸਾਥ ਖੜੇ ਰਹੇਂਗੇ। ਹੱਥ ਖੜੇ ਕਰਕੇ ਵਾਅਦਾ ਕਰੋ। ਔਰ ਇਨਸ਼ਾਅੱਲਾ ਮੁਝੇ ਉਮੀਦ ਹੈ ਮੀਆਂ ਨਵਾਜ਼ ਸ਼ਰੀਫ ਸਾਹਿਬ ਆਪਣੇ ਭਾਈ ਕੋ ਸਮਝਾਏਂਗੇ ਕਿ ਮੀਆਂ ਸਾਹਿਬ ਜਿਤਨੀ ਜ਼ਿਆਦਾ ਕੋਸ਼ਿਸ਼ ਹੋ ਗਰੀਬ ਕੇ ਲੀਏ ਰੀਫ ਦੇ। ਔਰ ਆਜ ਉਸ ਉਨਕਾ ਖਿਤਾਬ ਥਾ, ਮੁਝੇ ਪਤਾ ਚਲੇਗਾ ਪੈਟਰੋਲ ਪੇ ਉਹਨੇ ਕੋਈ ਗਰੀਬੋ ਕੇ ਲੀਏ ਰਿਲੀਫ ਦੇਣਾ ਹੈ। ਹਮਜ਼ਾ ਸ਼ਬਾਜ਼ ਸਾਹਿਬ ਨੇ ਕਿਹਾ ਆਟੇ ਪਰ ਰਿਲੀਫ ਦੇਣਾ ਹੈ, ਬਸ ਗਰੀਬ ਕੋ ਆਟਾ ਚਾਹੀਏ, ਗਰੀਬ ਕੋ ਸਬਜ਼ੀ ਚਾਹੀਏ, ਗਰੀਬ ਕੋ ਘੀ ਚਾਹੀਏ, ਗਰੀਬ ਕੋ ਚੀਨੀ ਚਾਹੀਏ, ਗਰੀਬ ਕੋ ਜਨਾਬ ਬੇਟੀ ਕਾ ਜਹੇਜ਼ ਚਾਹੀਏ, ਗਰੀਬ ਕੋ ਬੇਟੇ ਕੀ ਸ਼ਾਦੀ ਕੇ ਲੀਏ ਪੈਸੇ ਚਾਹੀਏ। ਯੇ ਗਰੀਬ ਕੋਠੀਆਂ ਨਹੀਂ ਮਾਂਗਤਾ, ਸਿਰਫ ਤੁਮਸੇ ਇੱਜ਼ਤ ਕੀ ਰੋਟੀ ਕਾ ਸਵਾਲ ਕਰਤਾ ਹੈ ਕਿ ਬਸ ਮੁਝੇ ਇਤਨੇ ਚਾਹੀਏ ਕਿ ਮੇਰੀ ਇੱਜ਼ਤ ਸੇ ਜ਼ਿੰਦਗੀ ਗੁਜ਼ਰ ਜਾਏ। ਹਮੇ ਕੋਠੀਆਂ ਕੀ ਕਿਆ ਜ਼ਰੂਰਤ ਹੈ? ਇਹ ਕਿੰਨੇ ਮੁੰਡੇ ਤੁਸੀਂ ਬੈਠੇ ਜੇ ਦੋਸਤ ਬਾਪ, ਆਪਸ 'ਚ ਮਤ ਲੜਿਆ ਕਰੋ ਇਹਨਾਂ ਸਿਆਸਤਦਾਨਾਂ ਦੇ ਮਗਰ ਲੱਗ ਕੇ। ਮੈਂ ਇਹਨਾਂ ਦੇ ਵਿੱਚ ਬਣਿਆ, ਮੈਨੂੰ ਪਤਾ ਵੇ ਤੁਹਾਨੂੰ ਕੁਛ ਦੱਸਦੇ ਨੇ ਗੱਲ ਹੋਰ ਹੁੰਦੀ ਹੈ। ਇਹ ਤੁਹਾਡੇ ਚੂੜਨ ਵੇਚਦੇ ਨੇ ਅਤੇ ਤੁਸੀਂ ਮਗਰ ਲੱਗ ਜਾਂਦੇ। ਉਹ ਕਾਸਮ ਸਟੂਡੀਓ ਦੇ ਕੰਨ 'ਚ ਕਹਿ ਰਹੇ ਸੀ ਜ਼ਰਾ ਸਲਾਮੀ ਟੱਚ ਵੀ ਦੇ ਦਿਓ, ਸਲਾਮੀ ਟੱਚ। ਆਜ ਹੱਥ ਖੜੇ ਕਰਕੇ ਵਾਅਦਾ ਕਰੋ, ਹਮ ਕਿਸੀ ਪਾਰਟੀ ਕੇ ਪਿੱਛੇ ਆਪਣੇ ਚੁਮਰੇ ਕੇ ਬਾਈਕ ਸੇ ਮੁਸਲਮਾਨ ਸੇ ਗੈਰ ਮੁਸਲਮ ਸੇ ਲੜੇਂਗੇ ਨਹੀਂ। ਹੱਥ ਖੜੇ ਕਰੇ ਵਾਅਦਾ ਕਰੇ। ਇਹਨਾਂ ਪਾਰਟੀਆਂ ਨੇ ਤਾਂ ਕੁਰਸੀ 'ਤੇ ਬਹਿਣਾ ਹੁੰਦਾ ਇਕੱਠਿਆਂ, ਅਤੇ ਅਸੀਂ ਇੱਥੇ ਗਾਲਾਂ ਕੱਢਦੇ ਰਹਿੰਦੇ ਧੀਆਂ ਭੈਣਾਂ ਦੀਆਂ ਇੱਕ ਦੂਜੇ ਨੂੰ। ਕਲਮੇ ਦੀ ਮੁਹੱਬਤ ਰੱਖੋ, ਮੇਰੇ ਨਬੀ ਦਾ ਜਿਹਨੇ ਕਲਮਾ ਪੜ੍ਹਿਆ ਹੈ ਉਹਦੀ ਵੀ ਇੱਜ਼ਤ ਕਰੋ, ਜਿਹਨੇ ਨਹੀਂ ਪੜ੍ਹਿਆ ਉਹਦੀ ਵੀ ਇੱਜ਼ਤ ਕਰੋ, ਤਾਂ ਕਿ ਉਹ ਕਲਮਾ ਪੜ੍ਹ ਕੇ ਮੁਸਲਮਾਨ ਹੋ ਜਾਵੇ। ਮੇਰਾ ਤਾਂ ਪੈਗਾਮ ਹੈ ਆਪ, ਮੈਨੂੰ ਕਹਿੰਦੇ ਨਹੀਂ ਨਾਸਰ ਮਦਨੀ ਨਹੀਂ ਬੋਲਦਾ। ਮੈਨੂੰ ਅੱਜ 4 ਦਿਨ ਨਾਲ ਬੜੀਆਂ ਪੋਸਟਾਂ ਲਾਈਆਂ, ਕਿੱਥੇ ਗਿਆ ਹੈ, ਨੇਪਾਲ ਚਲੇ ਗਿਆ ਹੈ, ਮੈਨੂੰ ਬੜਾ ਕੁਛ ਇਹਨਾਂ ਨੇ ਕਿਹਾ। ਅਤੇ ਮੈਂ ਕਿਹਾ ਭਾਈ ਮੈਨੂੰ ਇੱਕ ਬੰਦਾ ਨਾ ਤੁਹਾਨੂੰ PTI ਵਾਲੇ ਗਾਲਾਂ ਕੱਢ, ਤੁਹਾਨੂੰ ਗੁੱਸਾ ਨਹੀਂ ਆਉਂਦਾ? ਮੈਂ ਉਹ ਤਾਂ ਆਪਣੇ ਪਿਓ ਨੂੰ ਆਉਂਦੇ ਨੇ, ਮੇਰੇ ਪਿਓ ਨੂੰ ਅਕਲ ਨਹੀਂ ਹੈਗੀ। ਉਹਦੇ ਆਪਣੇ ਪਿਓ ਨੂੰ ਕਹਿ ਦਿੰਦੇ ਨੇ, ਦੋਨਾਂ ਦਾ ਗੁੱਸਾ ਮੌਲਵੀ ਕੋ ਕਰੇ। ਆ ਕਿੰਨੇ ਮੁੰਨੇ ਵਾਅਦਾ ਕਰਦੇ ਜੇ ਕਿ ਅਸੀਂ ਮੁਹੱਲੇ ਦੇ ਅੰਦਰ ਪੋਸਟ ਨਹੀਂ ਲਾਵਾਂਗੇ, ਇੱਕ ਦੂਜੇ ਮੁਸਲਮਾਨ ਦੇ ਭਰਾ ਦੀ ਧੀ ਨੂੰ ਭੈਣ ਨੂੰ ਗਾਲ ਨਹੀਂ ਕੱਢਾਂਗੇ। ਚੁੱਕੋ ਚੁੱਕੋ ਦਰਾ ਚੁੱਕੋ, ਮਾਸ਼ ਠੰਡ ਪੈ ਗਈ ਹੈ। ਕਸਮੇ ਮੈਂ ਚਾਹੁੰਦਾ ਹੈ ਤੁਸੀਂ ਮੁਸਲਮਾਨ ਬਣ ਕੇ ਰਹੋ, ਤੁਸੀਂ ਇੱਕ ਦੂਜੇ ਦੇ ਬਾਜ਼ੂ ਬਣ ਕੇ ਰਹੋ। ਕਿਉਂ? ਕੱਲਾ ਹੱਥ ਧੁੱਪ ਨਹੀਂ ਹੋ ਸਕਦਾ ਤੇ ਸੱਜਾ ਖੱਬੇ ਨੂੰ ਧੋਂਦਾ। ਓਏ ਵੀਰਾਂ, ਬਾਜ਼ ਮੁਹੰਮਦ ਬਖਸ਼ਾ ਕੌਣ ਕਿਸੇ ਨੂੰ ਰੋਂਦਾ। ਭਰਾਵਾਂ ਦੇ ਬਾਜ਼ੂ ਬਣ ਜਾਓ, ਇੱਕ ਦੂਸਰੇ ਨਾਲ ਮਿਲ ਜੁਲ ਕੇ ਰਹੋ ਔਰ ਇੱਕ ਦੂਸਰੇ ਨਾਲ ਮੁਹੱਬਤ ਕਰੋ ਤੇ ਫਿਰ ਤੁਸੀਂ ਕਾਮਯਾਬ ਹੋ। ਹਜ਼ਰਤ ਅਬੂ ਤਲਹਾ ਅਨਸਾਰੀ ਸੁਣਿਆ ਜੇ ਕੌਣ ਹੈ ਮੇਰੇ ਬੱਚੇ ਤਲਹਾ ਦੀ ਸ਼ਾਦੀ ਹੈ, ਰਾਣਾ ਤਲਹਾ ਮਕਸੂਦ ਸਾਹਿਬ, ਅੱਲਾ ਤੇਰੀ ਉਮਰ 'ਚ ਬਰਕਤ ਫਰਮਾਏ। ਮੈਂ ਇਸ ਗੱਲ ਤੋਂ ਮੌਜੂ ਸ਼ੁਰੂ ਕੀਤਾ ਵੇ ਸਿੱਖਦਾ।